ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਣੇ ਆ। ਸੋ ਆਪਣੇ ਵੀਰ ਅਰਜਨ ਦਾ ਬਹੁਤ ਪਹਿਲਾਂ ਤਾਂ ਮੈਂ ਮੁਬਾਰਕਾਂ ਕਹਿੰਦਾ, ਬਹੁਤ ਲੰਬੇ ਸਮੇਂ ਤੋਂ ਮੇਰੇ ਨਾਲ ਜੁੜੇ ਹੋਏ ਸੀ ਤੇ ਪੁਰਤਗਾਲ ਦਾ ਇਹਨਾਂ ਦਾ ਵਰਕ ਵੀਜ਼ਾ ਆ ਗਿਆ, D1 ਵੀਜ਼ਾ ਜਿਹਨੂੰ ਕਹਿੰਦੇ ਆ। ਸੋ ਵੀਰ ਦੀ ਕੁਐਰੀ ਸੀਗੀ ਕਿਉਂਕਿ D1 ਸਿਰਫ 4 ਮਹੀਨੇ ਦਾ ਸਟicker ਵੀਜ਼ਾ ਲੱਗਾ। ਸੋ ਉਹ ਥੋੜੀ ਚਿੰਤਾ ਚ ਆ ਗਏ ਕਿ ਮੈਂ ਹੁਣ ਕੀ ਬਣੇਗਾ। ਸੋ ਇਸ ਕਰਕੇ ਹੋਰ ਦੋ ਤਿੰਨ ਸੇਮ ਕੁਐਰੀਆਂ ਸੀਗੀਆਂ। ਮੈਂ ਸੋਚਿਆ ਤੁਹਾਨੂੰ ਇੱਕ ਵੀਡੀਓ ਦੇ ਰੂਪ ਚ ਇਹ ਜਿਹੜੀ ਆਪਾਂ ਜਾਣਕਾਰੀ ਸਾਂਝੀ ਕਰੀਏ ਕਿ D1 ਵੀਜ਼ਾ 4 ਮਹੀਨੇ ਦਾ ਕਿਉਂ ਲੱਗਦਾ ਤੇ ਇਸ ਤੋਂ ਬਾਅਦ ਕੀ ਮਸਲਾ ਖੜਨਾ ਪੁਰਤਗਾਲ ਜਾ ਕੇ। ਸੋ ਇਸ ਕਰਕੇ ਜਿਹੜੇ ਤੁਸੀਂ ਜੇ ਵਿਊਅਰ ਨਵੇਂ ਹੋ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰੋ ਇਸ ਚੈਨਲ ਨੂੰ, ਬੈਲ ਆਈਕਨ ਦਬਾਉਣਾ ਨਾ ਭੁੱਲਣਾ ਤੇ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਕਿਉਂਕਿ ਜੇ ਤੁਸੀਂ D1 ਵੀਜ਼ਾ ਵਰਕ ਵੀਜ਼ਾ ਪੁਰਤਗਾਲ ਦਾ ਅਪਲਾਈ ਕਰਨ ਜਾ ਰਹੇ ਆ ਜਾਂ ਤੁਹਾਡਾ ਵੀਜ਼ਾ ਆਉਣ ਦੇ ਲਾਗੇ ਹੈ ਤਾਂ ਵੀਡੀਓ ਤੁਹਾਡੇ ਲਈ ਬਹੁਤ ਲਾਹੇਵੰਦ ਹੋਏਗੀ। ਸੋ ਆਪਾਂ ਗੱਲ ਕਰਦੇ ਹਾਂ D1 ਜਿਹਨੂੰ ਵਰਕ ਵੀਜ਼ਾ ਪੁਰਤਗਾਲ ਦਾ ਕਹਿੰਦੇ ਆ। ਸੋ ਦੋਸਤੋ ਇਹ ਕਿ ਜਿਹੜਾ D1 ਆ ਮੋਸਟਲੀ ਜਿੰਨੇ ਵੀ ਵੀਜ਼ੇ ਆ ਚਾਹੇ ਟੂਰਿਸਟ ਜਾਂ ਸਟੱਡੀ ਐਂਟਰੀ ਜਿਹੜੀ 3 ਤੋਂ 4 ਮਹੀਨੇ ਦੀ ਲੱਗਦੀ ਹੁੰਦੀ ਆ ਤੇ ਜਿਹੜਾ ਵੀਜ਼ਾ ਜਿਹੜਾ ਫਰਦਰ ਜਾ ਕੇ ਜਿਹੜਾ ਅੱਗੇ ਕਾਰਵਾਈ ਪੈਂਦੀ ਆ ਜਦੋਂ ਆਪਾਂ ਉਹ ਮੁਲਕ ਪਹੁੰਚ ਜਾਂਦੇ ਆ। ਸੋ ਯੂਰਪ ਦਾ ਕਿਸੇ ਵੀ ਸ਼ੈਂਗਨ ਕੰਟਰੀ ਜੇ ਕੋਈ ਵੀਰ ਭੈਣ ਭਰਾ ਪਹਿਲਾਂ ਗਿਆ ਉਹਨੂੰ ਪਤਾ ਹੋਏਗਾ ਟੂਰਿਸਟ ਵੀਜ਼ਾ ਤੁਸੀਂ ਚਾਹੇ ਹਫ਼ਤੇ ਲਈ ਵੀ ਲਓਗੇ ਪਰ 3 ਮਹੀਨੇ ਦਾ ਸਟicker ਲੱਗਦਾ ਵਾ ਕਿਉਂਕਿ ਸਾਡੀ ਉਹ ਕੰਟਰੀ ਤੇ ਡਿਪੈਂਡ ਕਰਦਾ। ਜਿੱਦਾਂ ਹੁਣ ਇੰਡੀਅਨਸ ਨੂੰ 90 ਦਿਨ ਲਈ ਅਲਾਓ ਆ, ਪਾਕਿਸਤਾਨੀਆਂ ਨੂੰ ਵੀ 90 ਦਿਨ ਲਈ ਲਾਓ। ਸੋ ਇਹਦਾ ਨਿਰਭਰ ਕਰਦਾ ਤੁਸੀਂ ਕਿਹੜੇ ਮੁਲਕ ਤੋਂ ਬਿਲੋਂਗ ਕਰਦੇ ਆ, ਨੇਪਾਲ ਬੰਗਲਾਦੇਸ਼ ਉਹਦੇ ਹਿਸਾਬ ਨਾਲ ਸਟicker ਵੀਜ਼ੇ ਲੱਗਦੇ ਆ। ਸੋ ਹੁਣ ਤੁਸੀਂ ਜਦੋਂ ਵੀਜ਼ਾ ਲੱਗ ਗਿਆ ਵਾ ਅਪਾਇੰਟਮੈਂਟ ਮੈਂ ਪਹਿਲੀ ਦੱਸ ਚੁੱਕਿਆ। ਜੇ ਕੋਈ ਕੁਐਰੀ ਵਾਲਾ ਹੈਗਾ ਕਿ ਅਪਾਇੰਟਮੈਂਟ ਕਿੱਦਾਂ ਮਿਲੂਗੀ, ਸੋ ਅਪਾਇੰਟਮੈਂਟ ਵੀਡੀਓ ਜੈਕ ਨਾ ਮਿਲਣੀ ਆ। BF ਦਾ ਸਕੈਮ ਚੱਲ ਰਿਹਾ, ਕੋਈ ਤੁਹਾਨੂੰ ਆਪੇ ਹਿੱਲਾ ਕਰਕੇ ਪੈਸੇ ਪੂਸੇ ਦੇ ਕੇ ਅਪਾਇੰਟਮੈਂਟ ਮਿਲਦੀ ਆ, ਵੈਸੇ ਨਹੀਂ ਮਿਲਦੀਆਂ, ਸਲੋਟ ਫੁੱਲ ਹੀ ਸ਼ੋ ਹੁੰਦੀਆਂ ਵਾ। ਤੇ ਉਸ ਤੋਂ ਬਾਅਦ ਜਦੋਂ ਤੁਸੀਂ ਅਪਾਇੰਟਮੈਂਟ ਤੋਂ ਬਾਅਦ ਜਦੋਂ ਵੀਜ਼ਾ ਆ ਗਿਆ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਤੁਸੀਂ ਪੁਰਤਗਾਲ ਪਹੁੰਚ ਕੇ ਜਿਹੜਾ ਵਾ ਇਹ ਸਿਰਫ 4 ਮਹੀਨੇ ਦਾ ਇਨ ਆਊਟ ਵਾਲਾ ਵੀਜ਼ਾ ਹੁੰਦਾ ਵਾ। ਇਸ ਤੋਂ ਬਾਅਦ ਤੁਸੀਂ ਜਿਹੜਾ ਪਹਿਲਾ ਕੰਮ ਕਰਨਾ ਜਾ ਕੇ ਆਪਣਾ, ਕਿਉਂਕਿ ਕੰਪਨੀ ਦੀਆਂ ਫਰਜ਼ ਕਰੋ ਕੰਮ ਤੋਂ ਚੜ੍ਹਨ ਤੋਂ ਪਹਿਲਾਂ ਜਿਹੜੀਆਂ ਜ਼ਰੂਰੀ ਚੀਜ਼ਾਂ ਦੋ ਉਹਨੇ ਕੰਪਨੀ ਨੇ ਕਰਨੀਆਂ ਤੁਹਾਡੇ ਵਾਸਤੇ। ਇੱਕ ਹੁੰਦਾ ਨਿਫ ਫਾਈਨਾਂਸਾ ਨੰਬਰ ਜਿਹਨੂੰ ਟੈਕਸ ਨੰਬਰ ਵੀ ਕਹਿ ਦਿੰਦੇ ਆ, ਦੂਜਾ ਹੁੰਦਾ ਨਿਸ ਸੋਸ਼ਲ ਸਿਕਿਉਰਿਟੀ ਨੰਬਰ। ਜੋ ਵੀ ਬੈਨੀਫਿਟ ਮਿਲਣੇ ਆ ਸਰਕਾਰ ਵੱਲੋਂ ਜਾਂ ਕੰਪਨੀ ਨੇ ਜੋ ਪੈਸੇ ਤੁਹਾਡੀ ਤਨਖਾਹ ਚੋਂ ਕੱਟਣੇ ਆ ਉਹ ਸਰਕਾਰ ਵੱਲੋਂ ਤੁਹਾਨੂੰ ਸੋਸ਼ਲ ਸਿਕਿਉਰਿਟੀ ਦੇ ਜ਼ਰੀਏ ਆਉਣਾ ਵਾ ਤੇ ਤੁਹਾਡਾ ਸਿਕਿਉਰਿਟੀ ਜਿਹੜੀ ਪੇ ਹੋਣੀ ਆ ਤੁਹਾਡੀ ਤਨਖਾਹ ਚੋਂ ਕੱਟ ਕਟਾ ਕੇ ਉਹਦਾ ਬੈਨੀਫਿਟ ਤੁਹਾਨੂੰ ਟਾਈਮ ਟੂ ਟਾਈਮ ਮਿਲੂਗਾ ਜੇ ਸਰਕਾਰ ਕੋਈ ਸਕੀਮ ਕੱਢਦੀ ਆ। ਪਰ ਸੋਸ਼ਲ ਸਿਕਿਉਰਿਟੀ ਇਕੱਲੀ ਬੈਨੀਫਿਟ ਵਾਸਤੇ ਨਹੀਂ ਆ ਤੁਹਾਡੇ, ਇਹ ਇੱਕ ਪੁਰਤਗਾਲ ਦੀ ਜਿਹੜੀ ਸੁਸਾਇਟੀ ਵਿੱਚ ਤੁਸੀਂ ਕੀ ਯੋਗਦਾਨ ਪਾ ਰਹੇ ਆ ਉਹਦਾ ਵੀ ਇੱਕ ਹਿੱਸਾ ਵਾ। ਟੈਕਸ ਇੱਕ ਅਲੱਗਾ ਗੱਲ ਵਾ। ਸੋ ਇਹ ਦੋ ਚੀਜ਼ਾਂ ਵਾ, ਇਸ ਤੋਂ ਬਿਨਾਂ ਕੰਪਨੀ ਕੰਮ ਤੋਂ ਇਹ ਨਹੀਂ ਚਾੜ ਸਕਦੀ। ਕੰਟਰੈਕਟ ਤੁਹਾਡਾ ਪਹਿਲਾਂ ਹੀ ਹੋਇਆ ਹੁੰਦਾ ਵਾ ਵੀਜ਼ੇ ਤੋਂ ਪਹਿਲਾਂ, ਉਹੀ ਚੱਲੇਗਾ। ਪੁਰਤਗਾਲ 'ਚ ਇਸ ਵੇਲੇ ਬਣ ਨਹੀਂ ਰਹੇ ਹੈਗੇ ਨਿਫਨਿਸ ਤੇ ਇਸ ਵਾਸਤੇ ਕੰਪਨੀਆਂ ਕਈ ਏਜੰਟ ਨਾਲ ਕਰ ਲੈਂਦੀਆਂ ਬਈ ਬੰਦਿਆਂ ਨੂੰ ਨਿਫਨਿਸ ਬਾਰੇ ਨਾ ਦੱਸਿਓ। ਬੰਦੇ ਦਾ 4 ਮਹੀਨੇ ਦਾ ਵੀਜ਼ਾ ਲਵਾਇਆ, ਪੈਸੇ ਏਜੰਟ ਨੇ ਅੰਦਰ ਪਾਏ, ਕੁਛ ਕੰਪਨੀ ਨੂੰ ਦਿੱਤੇ ਤੇ ਬੰਦਿਆਂ ਕੋਲ 2 ਸਾਲ ਕੰਮ ਲਿਆ ਜਾਂ ਸਾਲ ਲਿਆ, ਬੰਦੇ ਨੂੰ ਪਤਾ ਹੀ ਨਹੀਂ। ਕਿਉਂਕਿ ਵੀਰ ਦੀ ਇੱਕ ਦੀ ਕੁਐਰੀ ਵੀ ਇਹੀ ਹੈ ਕਿ 4 ਮਹੀਨੇ ਦਾ ਵੀਜ਼ਾ ਵਾ। ਮੈਂ ਕਿਹਾ ਕਿ ਮੇਲ ਵਿੱਚ ਆਉਂਦਾ ਕਿ ਤੁਹਾਡਾ ਸਟicker ਵੀਜ਼ਾ ਗੱਲ ਅਲੱਗ ਵਾ 4 ਮਹੀਨੇ ਵਾਲੀ, ਪਰ ਤੁਹਾਡੀ ਮੇਲ ਵਿੱਚ ਵੀ ਆਉਂਦਾ ਵਾ, ਤੁਹਾਡੇ ਕੰਟਰੈਕਟ ਲਿਖਿਆ ਹੁੰਦਾ ਕਿ ਇਹ ਬੰਦਾ ਇੰਨੇ ਤੋਂ ਇੰਨੇ ਟਾਈਮ ਲਈ ਅਸੀਂ ਹਾਇਰ ਕਰ ਰਹੇ ਹਾਂ। ਸੋ ਉਹ ਚੀਜ਼ ਵੀ ਤੁਸੀਂ ਗੌਰ ਕਰਿਆ ਕਰੋ। ਇਕੱਲਾ ਇਹ ਨਾ ਸੋਚ ਲਿਆ ਕਰੋ ਕਿ ਵਰਕ ਪਰਮਿਟ ਪੁਰਤਗਾਲ ਦਾ ਲੈਣ ਲੱਗੇ ਆ ਬਸ ਖੁਸ਼ ਹੋ ਜਾਇਆ ਕਰੋ। ਸੋ ਡਾਕੂਮੈਂਟ ਤੇ ਆਪਣੇ ਗੌਰ ਕਰੋ। ਸੋ ਦੋ ਚੀਜ਼ਾਂ ਤੁਸੀਂ ਪੁਰਤਗਾਲ ਜਾ ਕੇ ਜਿਹੜੀਆਂ ਕਰਨੀਆਂ, ਕੰਪਨੀ ਦਾ ਫਰਜ਼ ਵਾ। ਜੇ ਕੰਪਨੀ ਨਹੀਂ ਕਹਿੰਦੀ ਕਿ ਆਪਣੇ ਤੁਸੀਂ ਲੈਵਲ ਤੇ ਕਰ ਲਓ ਤਾਂ ਤੁਸੀਂ ਦੇਰ ਨਹੀਂ ਲਾਉਣੀ, ਜਾ ਕੇ ਵਕੀਲ ਕਰਕੇ ਇਹ ਦੋ ਕੰਮ ਕਰਨੇ। ਵਕੀਲ ਥਰੂ ਹੋਣੇ, ਉੱਦਾਂ ਨਹੀਂ ਹੋਣੇ। ਖੱਜਲ ਖੁਆਰ ਨਾ ਹੋਇਓ। ਜੇ ਕੋਈ ਕਹੂਗਾ $40 ਯੂਰੋ ਦੇ ਦੇ ਮੈਨੂੰ, $50 ਦੇ ਦੇ, ਮੈਂ ਤੇਰਾ ਕੰਮ ਕਰ ਦੇਣਾ। ਸੋ ਇੱਦਾਂ ਨਹੀਂ ਗੱਲ ਬਣਨੀ ਕਿਉਂਕਿ ਇਹ ਕੰਮ ਪੁਰਤਗਾਲ 'ਚ ਚੱਲਦਾ ਵਾ। ਕਿਉਂਕਿ ਮੈਨੂੰ ਪਤਾ ਵਾ, ਲੰਘੇ ਅਸੀਂ ਇਹਨਾਂ ਹਾਲਾਤਾਂ 'ਚੋਂ, ਤਾਂ ਤੁਹਾਨੂੰ ਦੱਸ ਰਹੇ ਹਾਂ। ਸੋ ਇਸ ਕਰਕੇ ਵਕੀਲ ਕਰ ਲੈਣਾ ਵਧੀਆ, ਦੇਸੀ ਨਹੀਂ, ਕੋਈ ਜੈਨੂਅਨ ਜਿਹੜਾ ਵਧੀਆ ਵਕੀਲ ਵਾ ਪੁਰਤਗੀਜ਼, ਉਹਦੇ ਥਰੂ ਇਹ ਕੰਮ ਕਰਾ ਕੇ ਉਹਨਾਂ ਡੈਡਲਾਈਨ ਲੈ ਲੈਣੀ ਕਿ ਵੀ ਤੂੰ ਨਿਫ ਕਿੰਨੇ ਟਾਈਮ 'ਚ ਦੇਊਂਗਾ ਬਣਾ ਕੇ, ਨਿਸ ਕਿੰਨੇ ਦਊਂਗਾ, ਕਿੰਨੇ ਪੈਸੇ ਆ। ਇਹ ਗੱਲ ਪਹਿਲੇ ਹੀ ਖ਼ਤਮ ਕਰਕੇ ਫਿਰ ਅੱਗੇ ਤੁਸੀਂ ਪੈਸੇ ਉਹਨੂੰ ਫੜਾਉਣੇ ਆ। ਉੱਤੋਂ ਪਹਿਲਾਂ ਨਾ ਫੜਾ ਦਿਓ। ਜਦੋਂ ਤੁਹਾਡੀ ਇਹ ਹੋ ਗਿਆ ਕੰਮ, ਤੁਹਾਡੀ ਪੇਮੈਂਟ ਤੁਸੀਂ ਦੇਤੀ ਆ ਲਾਇਰ ਨੂੰ, ਤੁਹਾਡੇ ਦੋ ਕੰਮ ਹੀ ਹੋ ਗਏ। ਉਸ ਤੋਂ ਬਾਅਦ ਤੁਸੀਂ ਜਿਹੜਾ ਆਪਣਾ SNS ਨੰਬਰ, ਜਿਹਨੂੰ ਹੈਲਥ ਜਿਹੜਾ ਵਾ ਨੰਬਰ ਵੀ ਕਹਿ ਦਿੰਦੇ ਆ, ਇਹਦੇ ਜ਼ਰੀਏ ਤੁਹਾਡਾ ਕੋਈ ਚੈੱਕਅਪ ਬਿਮਾਰ ਠਮਾਰ ਹੁੰਦੇ ਆ ਤੇ ਇਹ ਬਣਨਾ ਜ਼ਰੂਰੀ ਆ। ਤੁਸੀਂ ਲਾਗੇ ਦੀ ਜਿਹੜੀ ਆਪਣਾ ਹਸਪੀਟਲ ਆ ਜਾਂ ਕਲੀਨਿਕ ਵਾ ਮੋਸਟਲੀ ਹੁੰਦੀਆਂ, ਉੱਥੇ ਜਾ ਕੇ ਇਹ ਕੰਮ ਕਰਨਾ ਵਾ। ਤੇ ਨਾਲ ਜੁਨਤਾ ਹੁਣ ਬਣਨਾ ਬੰਦ ਹੋ ਗਿਆ, ਉਹ ਹੁੰਦਾ ਐਡਰੈਸ ਰਜਿਸਟ੍ਰੇਸ਼ਨ। ਉਹਦੀ ਜਗ੍ਹਾ ਹੁਣ ਕੰਮ ਸ਼ੁਰੂ ਹੋ ਗਿਆ ਡੈਕਲਾਰੇਸ਼ਨ, ਭਾਵ ਜਿੱਥੇ ਤੁਸੀਂ ਜਾ ਕੇ ਰਹੋਗੇ, ਕੰਪਨੀ ਨੇ ਰਿਹਾਇਸ਼ ਦਿੱਤੀ ਆ, ਉਹਨਾਂ ਕੋਲ ਡੈਕਲਾਰੇਸ਼ਨ ਲੈਣੀ ਆ ਮਾਲਕ ਤੋਂ ਜਾਂ ਜਿਹਦੇ ਨਾਲ ਵੀ ਤੁਸੀਂ ਜਾ ਕੇ ਰਹਿ ਰਹੇ ਯਾਰ ਦੋਸਤ ਦੇ, ਉਹਦਾ ਮੈਂਤਰਲਾ ਕਰਕੇ। ਕਿਉਂਕਿ ਪੁਰਤਗਾਲ ਤੇ ਸਪੇਨ ਇਹ ਉਹ ਪੰਗਾ ਵਾ
ਜਿੱਦਾਂ ਸਪੇਨ 'ਚ ਇੰਪੈਦਰਾਮੈਂਟੋ ਉੱਥੇ ਕਹਿ ਦਿੰਦੇ ਆ, ਪੁਰਤਗਾਲ ਜੁਨਤਾ ਕਹਿ ਦਿੰਦੇ ਆ, ਪੈਸੇ ਤੋਂ ਬਿਨਾਂ ਕੋਈ ਕੰਮ ਨਹੀਂ ਕਰਦਾ। ਪਰ ਜਿੱਥੇ ਰਹਿਣਾ ਤੁਸੀਂ ਉਹਨਾਂ ਪਹਿਲੀ ਗੱਲ ਕਰੋ ਭਾਈ ਡੈਕਲਾਰੇਸ਼ਨ ਦਵਾ ਦੇ, ਕਿਉਂਕਿ ਆਪਣੇ ਬੰਦੇ ਕਰਦੇ ਆ ਇੱਕ ਅਪਾਰਟਮੈਂਟ ਵਿੱਚ ਗੱਲ ਕੀਤੀ ਹੁੰਦੀ ਆ, ਅਸੀਂ 2 ਜਾਣੇ ਰਹਿਣਾ, ਰਹਿ ਰਹੇ ਹੁੰਦੇ ਆ 8-8 ਜਾਣੇ। ਸੋ ਇਹ ਤਾਂ ਕਰਕੇ ਪ੍ਰੋਬਲਮ ਆਉਂਦੀ ਆ, ਬੰਦੇ ਮਨਾ ਕਰ ਦਿੰਦੇ ਆ। ਸੋ ਬਾਕੀ ਤੁਸੀਂ ਆਪਣੇ ਹਾਲਾਤ ਦੇ ਹਿਸਾਬ ਨਾਲ ਇਹ ਗੱਲ ਕਰਨੀ ਆ, ਡੈਕਲਾਰੇਸ਼ਨ ਲੈ ਲੈਣੀ ਆ, ਠੀਕ ਆ। ਡੈਕਲੇਰੇਸ਼ਨ ਦੇਣੀ ਆ ਜਿੱਥੇ ਤੁਸੀਂ ਰਹਿ ਰਹੇ ਆ ਉਸ ਅਪਾਰਟਮੈਂਟ ਦੇ ਮਾਲਕ ਨੇ, ਨਾ ਕਿ ਜਿਹਦੇ ਨਾਲ ਰਹਿ ਰਹੇ ਆ। ਲਾਗੇ ਦੇ ਯੂਨਤਾ ਦਫ਼ਤਰ ਜਾ ਕੇ ਤੁਹਾਡਾ ਕੰਮ ਹੋ ਜਾਣਾ ਵਾ। ਸੋ ਇਹ ਸਾਰੀਆਂ ਚੀਜ਼ਾਂ ਤੁਸੀਂ ਓਕੇ ਰੱਖਣੀਆਂ। ਅਗਲਾ ਸਟੈਪ, ਤੁਹਾਡੀ ਪੁਰਾਣੀ ਪਿਛਲੀ ਪੀਸੀਸੀ ਦਾ ਕੰਮ ਨਹੀਂ ਚੱਲਣਾ, ਉਹਦੇ ਵਾਸਤੇ ਤੁਹਾਨੂੰ ਜਿਹੜੀ ਆ ਨਵੀਂ ਪੀਸੀਸੀ ਆਪਣੀ ਹੋਮ ਕੰਟਰੀ ਤੋਂ ਤੇ ਆਪਣੀ ਜਿਹੜੀ ਹੋਮ ਕੰਟਰੀ ਦੀ ਐਮਬੈਸੀ ਆ ਪੁਰਤਗਾਲ 'ਚ, ਉੱਥੋਂ ਬਣਾਉਣੀ ਆ, ਅਪਲਾਈ ਕਰ ਦੇਣੀ ਆ ਤੇ ਕੋਰਟ ਕੇਸ ਲਾ ਕੇ ਬਾਇਓਮੈਟ੍ਰਿਕ ਲੈਣੇ ਆ। ਕੋਰਟ ਕੇਸ ਲਾਊਗਾ ਤੁਹਾਡਾ ਵਕੀਲ। ਵਕੀਲ ਨੇ ਬਾਇਓਮੈਟ੍ਰਿਕ ਲੈਣ ਵਾਸਤੇ ਕੋਰਟ ਕੇਸ ਲਾਉਣਾ ਵਾ, ਤਰੀਕ ਮਿਲਣੀ ਆ, ਤੁਹਾਡੇ ਫਿੰਗਰ ਹੋਣੇ ਆ ਤੇ ਤੁਹਾਨੂੰ ਜਦੋਂ ਫਾਈਲ ਤੁਸੀਂ ਜਿਹੜੀ ਬਾਇਓਮੈਟ੍ਰਿਕ ਵਾਸਤੇ ਲਾਓ ਕਰਨੀ ਆ, ਇੱਕ ਤਾਂ ਵਧੀਆ ਗੱਲ ਇਹ ਹੋਣੀ ਆ ਕਿ ਤੁਹਾਡਾ ਜਿਹੜਾ ਉਦੋਂ ਤੋਂ ਹਾਲ ਦੇ ਕਾਨੂੰਨ ਜਿਹੜਾ ਹੈਗਾ ਵਾ ਵੀ ਟਾਈਮ ਚੱਲਣਾ ਵਾ ਪਾਸਪੋਰਟ ਦਾ। ਦੂਜਾ, ਤੁਸੀਂ 5 ਸਾਲਾਂ ਬਾਅਦ ਜਦੋਂ ਲੀਗਲ ਰਹਿ ਜਾਂਦੇ ਆ ਪੁਰਤਗਾਲ 'ਚ, ਤੁਹਾਡਾ ਪਾਸਪੋਰਟ ਮਿਲ ਜਾਣਾ ਤੇ ਬਾਇਓਮੈਟ੍ਰਿਕ ਲੈਣ ਤੋਂ ਬਾਅਦ ਤੁਹਾਡੀ TRC ਵੀ ਆ ਜਾਣੀ ਆ। ਇੱਕ D1 ਵੀਜ਼ਿਆਂ ਲਈ ਇਹ ਵੀ ਵਧੀਆ ਗੱਲ ਵਾ ਕਿ TRC ਆਮ ਜਿਹੜੇ ਬੰਦੇ ਗਏ 88-99 ਵਾਲਿਆਂ ਨਾਲੋਂ ਛੇਤੀ ਆਉਂਦੀ ਆ। ਸੋ ਜੇ ਕੋਈ ਪੁਰਤਗਾਲ ਜਾਣ ਦਾ ਚਾਹਵਾਨ ਆ ਜਾਂ ਟੂਰਿਸਟ ਵੀਜ਼ੇ ਤੇ ਹੈਗਾ ਤੇ ਸਲਾਹ ਇਹੀ ਆ, ਸੀਜ਼ਨਲ ਵੀਜ਼ੇ ਤੇ ਨਾ ਜਾਓ। ਜੋ ਏਜੰਟ 16-16 18-18 ਲੱਖ ਲੈ ਕੇ 6 ਮਹੀਨੇ ਦਾ 8 ਮਹੀਨੇ ਦਾ 9 ਦਾ ਵੀਜ਼ਾ ਲਵਾ ਕੇ ਤੁਸੀਂ ਖੱਜਲ ਖਵਾਰ ਹੁੰਦੇ ਆ, ਬਾਅਦ 'ਚ ਸੋਚਦੇ ਆ ਵੀ ਘਰਦਿਆਂ ਨੂੰ ਹੋਰ ਪੈਸੇ ਕਿੱਥੋਂ ਦਊਗੇ, ਹੈ ਨਾ, ਕਿਉਂਕਿ ਇਹਨੇ 8-9 ਮਹੀਨਿਆਂ 'ਚ ਤਾਂ ਹੋਣੇ ਨਹੀਂ। ਇਸ ਕਰਕੇ D1 ਵੀਜ਼ੇ ਤੇ ਜਾਓ, ਵਰਕ ਵੀਜ਼ਾ ਤੇ ਜਾਓ ਤੇ ਜੇ ਤੁਸੀਂ ਟੂਰਿਸਟ ਵੀਜ਼ਾ ਪਲਾਨ ਕਰ ਰਹੇ ਆ ਨਾ ਤਾਂ ਵੀ ਜਾ ਕੇ ਕੋਸ਼ਿਸ਼ ਕਰੋ ਵਰਕ ਵੀਜ਼ਾ ਲੈਣ ਦੀ। ਵਧੀਆ ਲੱਗੀ ਤਾਂ ਸ਼ੇਅਰ ਕਰਨੀ ਆ, ਲਾਈਕ ਕਮੈਂਟ ਕਰਨਾ। ਮਿਲਦੇ ਆ ਅਗਲੀ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ।